हाँ जी, सत श्री अकाल जी। ਤੁਹਾਡੇ ਆਪਣੇ ਪਿਆਰੇ ਚੈਨਲ ਸਟੱਡੀ ਬਾਰਪ੍ਰੀਤ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਦੋਸਤੋ। PSSB ਕਲਰਕ ਵੱਲੋਂ ਅਪਡੇਟ ਕੀਤਾ ਗਿਆ, ਟੂਡੇ ਅਪਡੇਟ ਕੀਤਾ ਗਿਆ ਟਾਈਪਿੰਗ ਟੈਸਟ ਜੋ ਲਿਸਟ ਆਊਟ ਕਰ ਦਿੱਤੀ ਗਈ ਹੈ ਤੇ ਕਰੋ ਆਪਣਾ ਨਾਮ ਚੈੱਕ। ਠੀਕ ਹੈ, 4 ਨਵੀਆਂ ਲਿਸਟਾਂ ਜੋ ਜਾਰੀ ਕਰ ਦਿੱਤੀਆਂ ਗਈਆਂ ਨੇ PSSB ਕਲਰਕ ਵਾਲੇ ਵੀਡੀਓ ਨੂੰ ਪੂਰਾ ਜ਼ਰੂਰ ਵੇਖੋ। ਤਾਂ ਅਜੇ ਤੱਕ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਤਾਂ ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ ਨੂੰ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਡੇ ਅੱਗੇ ਹਮੇਸ਼ਾ ਦੀ ਤਰ੍ਹਾਂ ਰਿਕੁਐਸਟ ਹੈ, ਜਿਨ੍ਹਾਂ ਨੇ ਮੇਰੇ WhatsApp ਗਰੁੱਪ ਤੇ Telegram ਗਰੁੱਪ ਨੂੰ ਜੁਆਇਨ ਨਹੀਂ ਕੀਤਾ ਤਾਂ ਜੁਆਇਨ ਜ਼ਰੂਰ ਕਰ ਲੈਣਾ। ਦੋਵਾਂ ਦੇ ਲਿੰਕ ਮਿਲ ਜਾਣਗੇ ਇਸ ਵੀਡੀਓ ਦੇ ਡਿਸਕ੍ਰਿਪਸ਼ਨ ਬਾਕਸ ਵਿੱਚ, ਤਾਂ ਜੁਆਇਨ ਜ਼ਰੂਰ ਕਰ ਲੈਣਾ। ਤਾਂ ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ ਨੂੰ। ਤਾਂ ਕਿਰਪਾ ਕਰਕੇ ਵੀਡੀਓ ਨੂੰ ਪੂਰਾ ਜ਼ਰੂਰ ਵੇਖ ਲਿਆ ਕਰੋ, ਠੀਕ ਹੈ। ਫਿਰ ਤੁਹਾਡੇ ਬਹੁਤ ਕਮੈਂਟ ਆਉਣ ਲੱਗ ਜਾਂਦੇ ਨੇ, ਤੇ ਇਸ ਕਰਕੇ ਵੀਡੀਓ ਨੂੰ ਪੂਰਾ ਜ਼ਰੂਰ ਵੇਖ ਲਿਆ ਕਰੋ। ਫਿਰ ਵੀ ਤੁਹਾਡੇ ਮਨ 'ਚ ਕੋਈ ਡਾਊਟ ਰਹਿ ਜਾਂਦਾ ਤਾਂ ਮੈਨੂੰ ਕਮੈਂਟ ਕਰਕੇ ਪੁੱਛ ਸਕਦੇ ਹੋ। ਤਾਂ ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ ਨੂੰ। ਤਾਂ ਮੈਂ ਆ ਗਿਆ ਇਹਨਾਂ ਦੀ ਆਫੀਸ਼ੀਅਲ ਜੋ ਵੈਬਸਾਈਟ ਹੈ SSB.punjab.gov.in। ਤਾਂ ਇਸ ਤੇ ਤੁਸੀਂ ਵੇਖ ਸਕਦੇ ਹੋ ਜੋ 4 ਅਪਡੇਟ ਕੀਤੇ ਗਏ, 15 ਜੁਲਾਈ ਦੇ ਅਪਡੇਟ ਕੀਤੇ ਗਏ ਨੇ। ਜਿਵੇਂ ਪਹਿਲਾ ਅਪਡੇਟ ਕੀਤਾ ਗਿਆ ਪਬਲਿਕ ਨੋਟਿਸ ਜੋ ਲਿਸਟ ਆਊਟ ਕੀਤੀ ਗਈ ਕਾਲਡ ਆਫ ਟਾਈਪ ਟੈਸਟ, ਠੀਕ ਹੈ। ਟਾਈਪ ਟੈਸਟ ਜੋ ਬੁਲਾਇਆ ਗਿਆ ਕੈਂਡੀਡੇਟ ਨੂੰ ਟਾਈਪਿੰਗ ਟੈਸਟ ਵਾਸਤੇ 22 ਜੁਲਾਈ ਤੋਂ ਸਟਾਰਟ ਤੁਹਾਡਾ ਜੋ ਟਾਈਪਿੰਗ ਟੈਸਟ ਪੋਸਟ ਹੈਗੀ ਕਲਰਕ ਤੇ ਪਹਿਲਾ ਜੋ ਆਪਣਾ 3% ਜੋ ਬੈਕਲੌਗ ਪੋਸਟ ਓਨਲੀ ਫਿਜ਼ੀਕਲ ਹੈਂਡੀਕੈਪ ਵਾਸਤੇ ਜੋ ਇਹ ਨੋਟਿਸ ਆਊਟ ਕੀਤਾ ਗਿਆ। ਐਡਵਰਟਾਈਜ਼ਮੈਂਟ ਨੰਬਰ ਤੁਸੀਂ ਵੇਖ ਸਕਦੇ 02/12/2015 ਤੇ ਡਿਪਾਰਟਮੈਂਟ ਹੈਗਾ ਸੋਸ਼ਲ ਸਿਕਿਉਰਿਟੀ ਵੂਮਨ ਐਂਡ ਚਿਲਡਰਨ ਡਿਵੈਲਪਮੈਂਟ ਪੰਜਾਬ ਰਿਲੇਟਡ ਔਨ ਟੂ ਪੋਸਟਸ ਆਫ ਜਨਰਲ ਐਡਮਿਨਿਸਟ੍ਰੇਸ਼ਨ ਡਿਪਾਰਟਮੈਂਟ ਆਫ ਪੰਜਾਬ ਐਂਡ ਹੈਲਥ ਡਿਪਾਰਟਮੈਂਟ ਆਫ ਪੰਜਾਬ। ਤਾਂ ਇਸ ਤੇ ਤੁਸੀਂ ਡਾਊਨਲੋਡ ਕਰਕੇ ਵੇਖ ਸਕਦੇ ਹੋ ਜੋ ਨੋਟਿਸ ਆਊਟ ਕੀਤਾ ਗਿਆ ਹੈ। ਜੋ ਆਪਣਾ ਨੋਟਿਸ ਆਊਟ ਕੀਤਾ ਗਿਆ ਤੁਹਾਡਾ ਜੋ ਟਾਈਪਿੰਗ ਟੈਸਟ ਹੋਣਾ ਹੈ ਜੀ, ਉਹ ਲਿਸਟ ਆਊਟ ਕਰ ਦਿੱਤੀ ਗਈ ਹੈ। ਤਾਂ ਥੱਲੇ ਤੁਸੀਂ ਵੇਖ ਸਕਦੇ ਹੋ 15 ਜੁਲਾਈ ਨੂੰ 3 ਹੋਰ ਅਪਡੇਟ ਕੀਤੇ ਗਏ ਨੇ। ਟੋਟਲ 4 ਅਪਡੇਟ ਕੀਤੇ ਗਏ ਨੇ। ਜੋ ਕਲਰਕ ਦੀ ਪੋਸਟ ਸੀ ਉਹਨਾਂ ਦਾ ਜੋ ਟਾਈਪਿੰਗ ਟੈਸਟ ਹੋਣਾ ਹੈ ਲਿਸਟਾਂ ਆਊਟ ਕਰ ਦਿੱਤੀਆਂ ਗਈਆਂ ਨੇ। ਤੇ 22 ਜੁਲਾਈ ਤੋਂ ਤੁਹਾਡਾ ਜੋ ਸਟਾਰਟ ਹੋ ਜਾਏਗਾ ਮੈਂ ਟਾਈਪਿੰਗ ਟੈਸਟ। ਤੇ ਅਲੱਗ-ਅਲੱਗ ਜੋ ਐਡਵਰਟਾਈਜ਼ਮੈਂਟ ਦਿੱਤੇ ਹੋਏ ਨੇ, ਜਿਵੇਂ ਕਲਰਕ ਹੋ ਗਿਆ ਅਕਾਊਂਟਸ, ਠੀਕ ਹੈ। ਐਡਵਰਟਾਈਜ਼ਮੈਂਟ ਨੰਬਰ ਹੈਗਾ 19/2021 ਤੇ ਇਸੇ ਤਰ੍ਹਾਂ ਕਲਰਕ IT ਐਡਵਰਟਾਈਜ਼ਮੈਂਟ ਨੰਬਰ 18/2021 ਤੇ ਕਲਰਕ ਹੈਗੇ ਪੋਸਟ ਤੇ ਇਹਦਾ ਹੈਗਾ 17/2021। ਇਸ ਤਰ੍ਹਾਂ ਅਲੱਗ-ਅਲੱਗ ਜੋ ਐਡਵਰਟਾਈਜ਼ਮੈਂਟ ਨੰਬਰ ਦਿੱਤੇ ਨੇ ਤੁਸੀਂ ਚੈੱਕ ਕਰ ਸਕਦੇ ਹੋ। ਜਿਵੇਂ ਤੁਹਾਨੂੰ ਮੈਂ ਇੱਕ ਡਾਊਨਲੋਡ ਕਰਕੇ ਵਿਖਾ ਦਿੰਦਾ, ਜਿਵੇਂ ਮੈਂ ਕਰ ਦੇਣਾ 17/2021 ਦਾ ਡਾਊਨਲੋਡ ਕਰਕੇ ਤੁਹਾਨੂੰ ਮੈਂ ਵਿਖਾ ਦੇਣਾ। ਤੇ ਜੋ PDF ਮੇਰੇ ਮੋਬਾਈਲ 'ਚ ਡਾਊਨਲੋਡ ਹੋ ਰਿਹਾ, ਜਿੱਦਾਂ ਹੀ ਡਾਊਨਲੋਡ ਹੋਇਆ ਉਸ ਤੋਂ ਬਾਅਦ ਤੁਹਾਨੂੰ ਵਿਖਾ ਦੇਣਾ ਵਿੱਚ ਕੀ ਇਹਨਾਂ ਜੋ ਮੈਂਸ਼ਨ ਕੀਤਾ ਹੈ, ਕਿਹੜੇ ਕੈਂਡੀਡੇਟ ਕੀਤੇ ਗਏ ਨੇ, ਕਿੰਨੇ ਕੈਂਡੀਡੇਟ ਜੋ ਕੀਤੇ ਗਏ ਨੇ ਕਾਲਡ ਆਫ ਟਾਈਪਿੰਗ ਟੈਸਟ ਵਾਸਤੇ ਬੁਲਾਏ ਗਏ ਨੇ। ਇਸ ਤਰ੍ਹਾਂ ਤੁਹਾਡੇ ਕੋਲ ਜੋ PDF ਡਾਊਨਲੋਡ ਹੋ ਜਾਏਗਾ, ਠੀਕ ਹੈ। ਜੋ PDF ਹੈਗੇ ਨੇ 4 ਜੋ PDF ਨੇ ਜੋ ਇਹਨਾਂ ਦੇ ਐਡਵਰਟਾਈਜ਼ਮੈਂਟ ਨੰਬਰ ਦੇ ਅਕੋਰਡਿੰਗ, ਠੀਕ ਦਿੱਤੇ ਨੇ, ਸਾਰੇ ਤੁਹਾਨੂੰ ਮਿਲ ਜਾਣਗੇ ਮੇਰੇ ਜੋ WhatsApp ਗਰੁੱਪ ਤੇ Telegram ਗਰੁੱਪ ਵਿੱਚ। ਜਿਨ੍ਹਾਂ ਨੇ ਜੁਆਇਨ ਨਹੀਂ ਕੀਤਾ ਜੁਆਇਨ ਜ਼ਰੂਰ ਕਰ ਲੈਣਾ। ਤੇ ਜੋ ਲਿਸਟ ਕੈਂਡੀਡੇਟ ਇਹਦੇ ਵਿੱਚ ਸਿਲੈਕਟ ਕੀਤੇ ਗਏ ਨੇ 17/2021 ਵਿੱਚ, ਇਹ ਟੋਟਲ ਕੈਂਡੀਡੇਟ ਜੋ ਸਿਲੈਕਟ ਇਹਨਾਂ ਵਿੱਚ ਜੋ ਕੈਂਡੀਡੇਟ ਬੁਲਾਏ ਗਏ ਨੇ ਆਪਣੇ ਟਾਈਪਿੰਗ ਟੈਸਟ ਵਾਸਤੇ ਟੋਟਲ ਕੀਤੇ ਗਏ ਨੇ। ਆਪਾਂ ਗੱਲ ਕਰੀਏ ਤਾਂ ਇਸ ਵਿੱਚ ਟੋਟਲ ਕੀਤੇ ਗਏ ਨੇ 5648 ਕੈਂਡੀਡੇਟ ਕੀਤੇ ਗਏ ਨੇ 17/2021 ਜੋ ਆਪਣਾ ਐਡਵਰਟਾਈਜ਼ਮੈਂਟ ਦਿੱਤਾ ਸੀ। ਇਸ ਵਿੱਚ ਜੋ 5648 ਕੈਂਡੀਡੇਟ ਕੀਤੇ ਗਏ ਨੇ ਜਿਨ੍ਹਾਂ ਦਾ ਟਾਈਪਿੰਗ ਟੈਸਟ ਹੋਣਾ ਹੈ। ਤੇ ਇਸੇ ਤਰ੍ਹਾਂ ਤੁਸੀਂ ਬਾਕੀ ਜੋ ਲਿਸਟਾਂ ਡਾਊਨਲੋਡ ਕਰਕੇ ਵੇਖ ਸਕਦੇ ਹੋ। ਸਾਰੀਆਂ ਜੋ ਲਿਸਟਾਂ ਹੈਗੀਆਂ ਨੇ ਤੁਹਾਨੂੰ ਮਿਲ ਜਾਣਗੀਆਂ ਮੇਰੇ WhatsApp ਗਰੁੱਪ ਤੇ Telegram ਗਰੁੱਪ ਵਿੱਚ। ਜਿਨ੍ਹਾਂ ਨੇ ਜੁਆਇਨ ਨਹੀਂ ਕੀਤਾ ਜੁਆਇਨ ਜ਼ਰੂਰ ਕਰ ਲੈਣਾ। ਤੇ ਅਲੱਗ-ਅਲੱਗ ਲਿਸਟਾਂ ਦਿੱਤੀਆਂ ਨੇ, ਤੁਸੀਂ ਚੈੱਕ ਕਰਕੇ ਵੇਖ ਸਕਦੇ ਹੋ ਆਪਣਾ ਨਾਮ। ਤਾਂ ਜੇਕਰ ਤੁਹਾਨੂੰ ਕੋਈ ਸਮਝ ਨਹੀਂ ਆਉਂਦੀ ਤਾਂ ਕੋਈ ਤੁਹਾਡਾ ਸਵਾਲ ਹੈਗਾ ਮਾਈਂਡ ਵਿੱਚ, ਕੋਈ ਵੀ ਡਾਊਟ ਹੈਗਾ ਤਾਂ ਮੈਨੂੰ ਕਮੈਂਟ ਕਰਕੇ ਪੁੱਛ ਸਕਦੇ ਹੋ। WhatsApp 'ਤੇ ਵੀ ਤੁਸੀਂ ਮੈਸੇਜ ਕਰ ਸਕਦੇ ਹੋ ਜਾਂ ਤੁਸੀਂ ਇਸ ਵੀਡੀਓ ਦੇ ਕਮੈਂਟ ਬਾਕਸ ਵਿੱਚ ਵੀ ਮੈਸੇਜ ਕਰ ਸਕਦੇ ਹੋ। ਤਾਂ ਮੈਂ ਤੁਹਾਡਾ ਜ਼ਰੂਰ ਰਿਪਲਾਈ ਦੇਵਾਂਗਾ ਜਿੰਨਾ ਹੋ ਸਕਿਆ। ਤਾਂ ਇਹ ਸੀ ਅੱਜ ਦੀ ਵੀਡੀਓ ਵੇਖਣ ਦੇ ਲਈ ਤੁਹਾਡਾ ਬਹੁਤ-ਬਹੁਤ ਧੰਨਵਾਦ।